लगी हुई है जी, कम हो रहा है, कम हो रहा है। अच्छा, चेक उस बाकी है, चेक वास्तु तो मैं सरपंच तो सिक्के पे आइए चक बख्तू दे ढलो सरपंच साहब तो ठीक है, ताई ढलो लेगा लोग पित्तल दे, पित्तल दे ने है ना, लोग पित्तल दे ने मतरूण इत्थे लगो, इत्थे लगो क्योंकि तेल पाउण वास्ते ना, इत्थे लग्या है। हां आ हुण टूल बणादा, पहला बैटरी इत्थे, पहला बैटरी हुण आ थल्ले लगी है। 70 दे विच मित्रो आ रेडिएटर नाल ही आया सी ते नाल ही आ खूबियां ने बाकी असीं दस ही देनिया ने वीडियो च। होर बई जी गल करिए बई आ ट्रैक्टर दी, असीं मित्रो रोड तो लंघी जांदे सी इधर, ਸਾਨੂੰ ਸੋਹਣਾ ਲੱਗਿਆ ਬਈ ਇਹ ਪੁਰਾਣਾ ਮਾਡਲ ਆ, ਠੀਕ ਹੈ ਜੀ, ਕਿਉਂ ਕਹਿੰਦੇ 올ਡ ਇਜ਼ 골ਡ, ਹਾਂਜੀ ਠੀਕ ਹੈ ਜੀ। ਤੇ ਇਹਦੇ ਬਾਰੇ ਦੱਸੋ ਬਈ, ਇਹ ਬਾਹਰਲਾ ਟਰੈਕਟਰ ਆ ਜੀ, ਹਾਂਜੀ ਚੈਕੋ ਸਲਵਾਕੀਆ ਦਾ ਜੀ ਇਹ, ਠੀਕ ਹੈ, ਇਹ ਚੈੱਕ ਵਾਸਤੇ ਤੇ ਮੈਂ ਸਰਪੰਚ ਤੋਂ ਸਿੱਕਾ ਪਿਆ ਜੀ, ਚੱਕ ਬਖਤੂ ਦੇ ਢਲੋ ਸਰਪੰਚ ਸਾਹਿਬ ਤੋਂ, ਠੀਕ ਹੈ, ਤਾਂ ਹੀ ਢਲੋ ਲੇਗਾ, ਨੰਬਰ ਪਲੇਟ ਵੀ ਨਹੀਂ ਪੱਟੀ, ਨਵਾਂ ਕਢਾਇਆ ਸੀ ਉਹਨਾਂ ਨੇ, ਲੈਤਾ ਸੀ ਰਸਤੇ ਦੀ। ਅੱਛਾ ਜੀ, ਤੇ ਉਹ ਬੰਦੇ ਬਾਹਰ ਚਲੇ ਗਏ, ਹਾਂਜੀ, ਹੁਣ ਕਿਹਦੇ ਕੋਲੇ ਖੜਾਏ ਗਏ ਜੀ ਉਹ, ਇਹ 70 ਪਾਵਰ ਦਾ ਟਰੈਕਟਰ ਆ ਜੀ, 70 ਦਾ, ਹਾਂਜੀ ਠੀਕ ਹੈ, ਜਿਹੜੇ 70 ਮਾਡਲ ਹੈ ਜੀ, 70 ਮਾਡਲ ਆ, ਹਾਂਜੀ ਹਾਂਜੀ 70 ਮਾਡਲ ਆ ਮਿੱਤਰੋ, 70 ਪਾਵਰ ਹੈ ਇਹ, ਪਾਵਰ ਸਟੇਅਰ ਉਸ ਤੋਂ ਬਾਅਦ ਕਰਾਇਆ ਜੀ ਇਹਨਾਂ ਨੇ। ਅੱਛਾ, ਇਹ ਪਿੱਛੋਂ ਕਰਾਇਆ, ਇਹ ਪਾਵਰ ਸਟੇਅਰ ਪਿੱਛੋਂ ਕਰਾਇਆ, 35000 ਰੁਪਏ ਦਾ ਪਾਵਰ ਸਟੇਅਰ ਤੇ ਲੱਗਿਆ ਜੀ। ਅੱਛਾ, ਹਲਕਾ ਮੁਲਕਾ ਮੋਡੀਫਾਈ ਕਰਿਆ ਹੋਇਆ, ਮਤਲਬ ਕਰਾਇਆ ਹੋਇਆ ਐਮਟ ਗਾਰਡ ਲੱਗੇ ਹੋਏ ਆ, ਠੀਕ ਸਾਰਾ ਓਰੀਜਨਲ ਆ ਜੀ, ਠੀਕ ਹੈ ਜੀ, ਕੋਈ ਚੇਂਜ ਨਹੀਂ ਕੀਤਾ, ਪੰਪਨੀ ਚੇਂਜ ਕੀਤਾ, ਰੈਡੀਏਟਰ ਨਾਲ ਦਾ, ਆ ਰੈਡੀਏਟਰ ਨਾਲ ਦਾ, ਹਾਂਜੀ ਸਭ ਕੁਝ ਨਾਲ ਦਾ ਜੀ, ਠੀਕ ਹੈ, ਪੂਰਾ ਨਾਲ ਦਾ ਮਾਡਲ ਸਭ ਨਾਲ ਦਾ ਜੀ ਇਹ, ਠੀਕ ਹੈ, ਇਹ ਡੀਜ਼ਲ ਬਹੁਤ ਘੱਟ ਖਾਂਦਾ ਜੀ, ਡੀਜ਼ਲ ਬਹੁਤ ਘੱਟ, ਦੂਜੇ ਟਰੈਕਟਰ ਜਿਹੜੇ ਹੁਣ ਨਵੇਂ ਆਉਂਦੇ ਨੇ ਉਹਨਾਂ ਨੂੰ ਘੱਟ ਖਾਂਦਾ ਜੀ, ਠੀਕ ਹੈ, ਜਨਰੇਟਰ ਤੇ ਬਹੁਤ ਪਾਵਰ ਆ ਜੀ ਇਹਦੀ, ਜਨਰੇਟਰ ਤੇ, ਹਾਂਜੀ ਆ ਬਾਈ, ਮੀਟਰ ਮੂਟਰ ਫਿਰ ਨਾਲ ਦੀ ਮੀਟਰ ਚੱਲਦੇ ਜੀ, ਆ ਮੀਟਰ ਨਵੇਂ ਪਾਏ ਦੇ ਚੱਲਦੇ ਆ ਜੀ, ਨਹੀਂ ਮਤਲਬ ਆ ਨਵਾਂ ਪਾਇਆ ਪਿੱਛੋਂ ਪਾਇਆ, ਹਾਂਜੀ ਇਹ ਚੱਲਦਾ ਜੀ, ਠੀਕ ਹੈ, ਇਹਦਾ ਰੀਜਨਲ ਤਾਂ ਹੋਰ ਹੋਊਗਾ, ਹਾਂਜੀ ਹਾਂ ਹੋਰ ਹੋਏ, ਠੀਕ ਹੈ, ਮੇਰੇ ਤਾਂ ਨਹੀਂ ਹੋਣਾ, ਠੀਕ ਹੈ, ਆ ਬਾਈ ਆ ਚੀਜ਼ਾਂ, ਇਹ ਕਲੱਚ ਆ ਜੀ ਇਹਦਾ, ਇਹਦਾ ਕਲੱਚ ਆ, ਹਾਂਜੀ ਠੀਕ ਹੈ, ਇਹਦੀ ਲਿਮਟਰੀ ਬਹੁਤ ਵਧੀਆ, ਬਹੁਤ ਵਧੀਆ ਕਪੈਸਿਟੀ ਲਿਮਟ ਆ ਜੀ, ਲੱਗਿਆ ਹੋਇਆ, ਅੱਛਾ 2500 ਕਿਲੋ ਦੀ ਕਪੈਸਿਟੀ ਲਿਮਟ ਜੀ ਇਹਦੀ, 2500 ਕਿਲੋ, ਹਾਂਜੀ ਹਾਂਜੀ ਹਾਂ, ਠੀਕ ਹੈ, ਕਪੈਸਿਟੀ ਇਹ ਲੋ ਵੀ ਮਤਰੋ, ਪਿੱਛੋਂ ਵੀ ਤੁਹਾਨੂੰ ਟਰੈਕਟਰ ਦੇ ਪ੍ਰਦਰਸ਼ਨ ਕਰਾ ਦਨੇ, ਆ ਬਾਈ ਮਜ਼ਬੂਤੀ ਵਾਲੀ ਸੀ ਨਾ ਬਾਈ, ਹਾਂਜੀ ਇਸ ਤਰ੍ਹਾਂ ਨਹੀਂ ਆ, ਅਗਲੇ ਮਗਰਾਟ ਚੇਂਜ ਨਹੀਂ ਮੁੱਲਾ ਦਾ, ਅਗਲੇ ਮਗਰਾਟ ਚੇਂਜ, ਠੀਕ ਹੈ, ਤੇ ਲੋ ਵੀ ਮਤਰੋ ਦੇਖੋ ਚੱਕ, ਆ ਬਾਈ ਹੁੱਕਾ ਕੈ ਨਾਲ ਦੀਆਂ ਨਹੀਂ, ਹਾਂਜੀ ਨਾਲ ਦਾ ਸਭ ਕੁਝ ਨਾਲ ਦਾ, ਠੀਕ ਹੈ, ਇਹ ਸਭ ਨਾਲ ਦਾ ਸਾਰਾ ਨਾਲ ਦੇ ਲੈਂਕਾਂ ਨੂੰ ਪਾ ਸਮਾਇਆ ਹੋਇਆ ਟਰੈਕਟਰ ਹੈ ਨਾ, ਹਾਂਜੀ ਹਾਂਜੀ 70 ਮਾਡਲ, ਤੇ ਗੱਲ ਕਰੀਏ ਬਈ ਆ ਰੰਗ ਹੈ ਜਿਹੜਾ ਸ਼ੋਅ ਵਾਲਾ, ਹਾਂਜੀ ਇਹ ਜੈਨੂਨ ਹੀ ਹੈ, ਇਹ ਜੈਨੂਨ ਹੈ ਜੀ, ਕੱਲਿਆ ਮਟਗਾਰਡ ਹੋਏ ਵੀ ਹੈ ਜੀ, ਕੱਲਿਆ ਮਟਗਾਰਡ, ਹਾਂਜੀ ਹਾਂਜੀ ਠੀਕ ਹੈ, ਜਾਂ ਪਾਵਰ ਸਟੇਅਰ ਕੀਤਾ ਪਹਿਲਾਂ ਸਿੰਪਲ ਸੀਗਾ ਜੀ ਇਹ, ਠੀਕ ਹੈ, ਉਹ ਬਿਜਲੀ ਹੋਰ ਸੀ ਹੋਰ ਹੈ, ਅੱਛਾ ਤੇ ਆ ਬਈ ਮੜਾ ਸ਼ੋਅ ਚੱਕ ਕੇ ਦੇਖ ਸਕਦੇ ਆਪਾਂ, ਚੱਕ ਮੜੀ ਜੀ रेडिएटर नाल ही आया सी ते नाल ही आ जी अल्टीनेटर नाल ही है भाई, हाय हाय गड्डियां वाला काम ही है, इत्थे लगू भाई मैनूं लगदा, बाकी भाई गल है ना, पहला इंजीनियर भी तगड़े सी, देखने वाली चीज आ, मतलब टायर बदलने पैणगे, ਐਡਰੈਸ ਬਾਈ ਮੜਾ ਦਾ ਐਡਰੈਸ ਦੱਸ ਦਿਓ, ਐਡਰੈਸ ਗੁਰੂ ਕਾਸ਼ੀ ਟਰੈਕਟਰ ਜੀ ਰਾਮਪੁਰਾ ਤੋਂ, ਹਾਂਜੀ ਪ੍ਰੀਤ ਟਰੈਕਟਰ ਸਾਡੇ ਕੋਲ, ਤੇ ਨੰਬਰ ਬੋਲ ਦਿਓ ਡੀਲਰ 94175 11307 94175 11307 60 60 11360 ਹਾਂਜੀ ਲਓ ਵੀ ਮਿੱਤਰੋ, ਤੇ ਵੀਡੀਓ ਮਿੱਤਰੋ ਸ਼ੇਅਰ ਕਰ ਦਿਓ ਜੇ ਟਰੈਕਟਰ ਸੋਹਣਾ ਲੱਗਿਆ ਹਨਾ, ਤੇ ਬਾਕੀ ਰੀਜਨਲ ਹੀ ਆ ਟਰੈਕਟਰ ਸਾਰਾ ਓਵਰਆਲ, ਕੱਲੇ ਮਗਰਾਟ ਤੇ ਪਾਵਰ ਸਟੀਅਰਿੰਗ ਜ਼ਰੂਰ ਹੋਇਆ, ਬਾਕੀ ਕੱਲੀ ਕੱਲੀ ਚੀਜ਼ ਨਾਲ ਦੀ ਆ ਮਿੱਤਰੋ, ਤੇ ਧੰਨਵਾਦ ਜੀ।